ਪੰਜਾਬ ਦੇ ਵਿੱਚ ਲੱਗੇ ਕਰਫਿਊ ਦੇ ਦੌਰਾਨ ਸਰਕਾਰ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਜ਼ਰੂਰਤਮੰਦ ਗਰੀਬ ਪਰਿਵਾਰ ਤੱਕ ਸਰਕਾਰ ਰਾਸ਼ਨ ਪਹੁੰਚਾ ਰਹੀ ਹੈ। ਜ਼ਿਕਰ ਖਾਸ ਹੈ ਕਿ ਕੁਝ ਪਰਿਵਾਰਾਂ ਤੱਕ ਰਾਸ਼ਨ ਪਹੁੰਚ ਪਾ ਰਿਹਾ ਹੈ, ਪਰ ਕੁਝ ਪਰਿਵਾਰ ਅਜੇ ਵੀ ਰਾਸ਼ਨ ਤੋਂ ਵਾਂਝੇ ਨੇ। ਪਿਛਲੀ 22 ਤਰੀਕ ਤੋਂ ਹੀ ਲੋਕਾਂ ਤੱਕ ਰਾਸ਼ਨ ਪਹੁੰਚਾਉਣ ਦਾ ਸਰਕਾਰ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ, ਪਰ ਅਸਲੀ ਜ਼ਰੂਰਤਮੰਦ ਲੋਕਾਂ ਤੱਕ ਅਜੇ ਤੱਕ ਰਾਸ਼ਨ ਨਹੀਂ ਪਹੁੰਚ ਪਾ ਰਿਹਾ। ਲੋਕ ਭੁੱਖ ਦੇ ਨਾਲ ਮਰ ਰਹੇ ਨੇ ਅਤੇ ਸਰਕਾਰ ਨੂੰ ਕੋਸ ਰਹੇ ਨੇ। ਗੱਲ ਕਰਨ ਜਾ ਰਹੇ ਹਾਂ ਜ਼ਿਲ੍ਹਾ ਫਿਰੋਜ਼ਪੁਰ ਦੇ ਸਰਹੱਦੀ ਪਿੰਡ ਲੁਥਰਾ ਅਤੇ ਡੁਮਨੀ ਵਾਲਾ ਦੀ, ਜਿੱਥੇ ਕਈ ਗਰੀਬ ਲੋਕ ਪਿਛਲੇ ਕਈ ਦਿਨਾਂ ਤੋਂ ਰਾਸ਼ਨ ਨੂੰ ਤਰਸ ਰਹੇ ਨੇ, ਪਰ ਅਜੇ ਤੱਕ ਉਹਨਾਂ ਦੇ ਕੋਲ ਸਰਕਾਰੀ ਮਦਦ ਨਹੀਂ ਪਹੁੰਚੀ। ਕੀ ਨਾਮ ਤੁਹਾਡਾ ਜੀ? ਗੁਰਮੇਜ ਕੌਰ। ਹਾਂ, ਕਿੱਥੋਂ ਤਰਿਆ ਮੈਡਮ? ਡੁਮਨੀ ਵਾਲੇ ਦੇ। ਹਾਂ, ਕੀ ਕਹਿਣਾ ਚਾਹੁੰਦੇ? ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਸਰਕਾਰ ਦੀ ਪਾਲਣਾ ਕਰਨੀ ਆ। 22 ਤਰੀਕ ਤੋਂ ਕਰਫਿਊ ਲੱਗਾ, ਅਸੀਂ ਘਰ ਬੈਠੇ ਹਾਂ। ਹਾਂਜੀ, ਹੁਣ ਦੱਸੋ। ਹਾਂਜੀ, ਅਸੀਂ 22 ਤਰੀਕ ਤੋਂ ਕਰਫਿਊ ਲੱਗਾ, ਅਸੀਂ ਘਰ ਬੈਠੇ ਹਾਂ, ਸਰਕਾਰ ਦੀ ਪਾਲਣਾ ਕਰ ਰਹੇ ਹਾਂ। ਸਾਨੂੰ ਕੋਈ ਸਰਕਾਰ ਵੱਲੋਂ ਰਸਤ ਨਹੀਂ ਪਹੁੰਚੀ, ਕੋਈ ਕੁਛ ਨਹੀਂ ਪਹੁੰਚਿਆ, ਅਸੀਂ ਤਾਂ ਭੁੱਖੇ ਹਾਂ ਬਿਲਕੁਲ। ਜੇ ਬਾਹਰ ਬਾਹਰ ਮਜ਼ਦੂਰੀ ਕਰਦੇ ਸਾਂ, ਉਹ ਵੀ ਸਾਡਾ ਬੰਦ ਕਰ ਦਿੱਤਾ। ਘਰਾਂ ਦਾ ਕੰਮ ਕਰਦੇ ਸਾਂ। ਜਿਹੜਾ ਸਰਕਾਰ ਨੇ ਕੋਈ ਮਾੜਾ ਮੋਟਾ ਦਿੱਤਾ ਤੁਹਾਨੂੰ, ਉਹ ਕੀ ਕਿਹਾ? ਸਾਨੂੰ ਤਾਂ ਕੁਛ ਨਹੀਂ ਜੀ ਪਹੁੰਚਿਆ, ਮਜ਼ਾਕ ਹੀ ਕੀਤਾ, ਸਾਨੂੰ ਤਾਂ ਕੱਖ ਵੀ ਨਹੀਂ ਪਹੁੰਚਿਆ। ਸਰਕਾਰ ਝੂਠੇ ਲਾ ਰਹੇ? ਕੀ ਝੂਠੇ ਲਾ ਰਹੇ ਆ ਸਾਡੇ ਨਾਲ? ਸਾਡੇ ਤੱਕ ਤਾਂ ਉਹਨਾਂ ਨੇ ਕੁਛ ਨਹੀਂ ਪਹੁੰਚਾਇਆ। ਕੀ ਮਤਲਬ? ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ? ਹਾਂਜੀ, ਗਰੀਬਾਂ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਨਹੀਂ, ਕੋਈ ਸਾਡੇ ਤੱਕ ਕੋਈ ਰਸਤ ਨਹੀਂ ਪਹੁੰਚਾਈ। ਓਕੇ, ਕੀ ਹੁਣ ਮੰਗ? ਕੀ ਤੁਹਾਡੀ ਮੰਗ? ਇਹ ਸਾਡੀ, ਅਸੀਂ ਘਰ ਬੈਠੇ, ਸਾਨੂੰ ਰਸਤ ਪਹੁੰਚਾਉਣ। ਹਾਂਜੀ, ਅਸੀਂ ਗਰੀਬ ਪਰਿਵਾਰ ਹਾਂ, ਅਸੀਂ ਕਿਸ ਤਰ੍ਹਾਂ ਪੇਟ ਪਾਲ ਗਏ, ਸਾਨੂੰ ਤਾਂ ਘਰ ਬੰਨ ਛੱਡਿਆ। ਠੀਕ, ਕਿਸ ਤਰ੍ਹਾਂ, ਕੀ ਕਹਿਣਾ ਚਾਹੋਗੇ? ਮੈਂ ਅੰਬ ਕੁਮਾਰ, ਪਿੰਡ ਲੂਥਰ, ਫਿਰੋਜ਼ਪੁਰ ਦੇ ਰਹਿਣ ਵਾਲੇ ਹਾਂ। ਜੋ ਕਿ ਤਕਰੀਬਨ ਜੋ ਕਿ ਜਨਤਾ ਕਰਫਿਊ ਲਾਕਡਾਊਨ ਸਰਕਾਰ ਵੱਲੋਂ ਲਾਇਆ ਗਿਆ ਸੀ, ਅਸੀਂ ਆਪਣੇ ਘਰ ਵਿੱਚ ਬੈਠੇ ਹੀ ਉਹਦੀ ਬੜੀ ਪਾਲਣਾ ਕਰ ਰਹੇ ਹਾਂ। ਤਾਂ ਦੂਸਰੀ ਗੱਲ, ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਰਕਾਰ ਜੋ ਸਾਡੇ ਨਾਲ ਵਾਅਦੇ ਕਰ ਰਹੀ ਹੈ, ਜੋ ਕਿ ਤੁਹਾਨੂੰ ਘਰਾਂ ਵਿੱਚ ਸਰਕਾਰੀ ਰਾਸ਼ਨ ਪਹੁੰਚਾਇਆ ਜਾਵੇਗਾ, ਅੱਜ ਤਕਰੀਬਨ 20-25 ਦਿਨ ਹੋ ਗਏ ਹਨ, ਕੋਈ ਸਰਕਾਰੀ ਰਾਸ਼ਨ ਨਹੀਂ ਮਿਲਿਆ। ਹੁਣ ਇਸ ਵਕਤ ਸਾਡੇ ਜਿੰਨੇ ਵੀ ਗਰੀਬ ਵਰਗ ਦੇ ਲੋਕ ਦਿਹਾੜੀ ਧੱਪੇ ਵਾਲੇ ਹਨ, ਮਜਬੂਰ ਹੋ ਕੇ ਸਰਕਾਰ ਨੂੰ ਇਹ ਬੇਨਤੀ ਕਰਦੇ ਹਨ ਕਿ ਸਾਨੂੰ ਜੋ ਸਰਕਾਰ ਵੱਲੋਂ ਸਾਡਾ ਹੱਕ, ਜਿਹੜਾ ਸਰਕਾਰੀ ਰਾਸ਼ਨ ਤੁਸੀਂ ਕਹਿ ਰਹੇ ਦੇ ਵੀ ਅਸੀਂ ਹਰ ਪਿੰਡ ਦੇ ਵਿੱਚ, ਹਰ ਕਸਬੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਲੈ ਰਹੇ ਹਾਂ, ਪਰ ਅੱਜ ਤੱਕ ਇਹ ਨਹੀਂ ਹੋਇਆ। ਕੋਈ ਵੀ ਰਾਜਨੀਤਿਕ ਬੰਦਾ ਨੇ ਸਾਡੀ ਕੋਈ ਸਾਰ ਨਹੀਂ ਸੁਣੀ, ਔਰ ਨਾ ਹੀ ਸਾਨੂੰ ਕਿਸੇ ਨੇ ਅੱਜ ਤੱਕ ਸਰਕਾਰੀ ਰਾਸ਼ਨ ਦਿੱਤਾ ਹੈ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਹੁਣ ਜੋ ਕਿ ਸਾਡੇ ਘਰਾਂ ਦੇ ਚੁੱਲ੍ਹੇ ਠੰਡੇ ਹੋ ਚੁੱਕੇ ਹਨ, ਕਾਰਨ ਕਿਉਂਕਿ ਘਰ ਵਿੱਚ ਇਸ ਟਾਈਮ ਰਾਸ਼ਨ ਪਾਣੀ ਨਹੀਂ ਹੈਗਾ, ਬੜੀ ਦੁੱਖ ਤਕਲੀਫ ਨਾਲ ਅਸੀਂ ਸਮੂਹ ਨਗਰ ਨਿਵਾਸੀਆਂ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਪਿੰਡ ਲੂਥੜ ਵਿੱਚ ਨਾ ਕੋਈ ਸਰਕਾਰੀ ਰਾਸ਼ਨ ਮਿਲਿਆ ਹੈ। ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਰਕਾਰ ਨੂੰ ਜੋ ਕਿ ਤੁਸੀਂ ਲੋਕਡਾਊਨ ਲਾਇਆ ਸੀ ਉਹਦੀ ਪਾਲਣਾ ਵੀ ਕਰ ਰਹੇ ਹਾਂ। ਹੁਣ ਅਸੀਂ ਬੇਨਤੀ ਕਰਦੇ ਹਾਂ ਕਿ ਸਰਕਾਰ ਨੂੰ ਜੋ ਸਰਕਾਰੀ ਸਹੂਲਤ ਹੈ ਸਾਨੂੰ ਦਿੱਤੀ ਜਾਵੇ। ਇਹਨਾਂ ਕਹਿੰਦਾ ਹੋਇਆ ਸਰਕਾਰ ਦੱਸ ਰਹੀ, ਇੱਕ ਮਤਰੇਈ ਮਾਂ ਵਾਂਗ ਕਹਿ ਰਹੀ ਹੈ ਕਿ ਅਸੀਂ ਗਰੀਬ ਪਰਿਵਾਰਾਂ ਨੂੰ ਰਾਸ਼ਨ ਦੇ ਰਹੇ ਹਾਂ, ਪਰ ਇਹਨਾਂ ਦੇ ਜੋ ਵਾਅਦੇ ਖੋਖਲੇ ਹੋ ਚੁੱਕੇ ਹਨ, ਅੱਜ ਲੋਕਾਂ ਨੂੰ ਮਜਬੂਰ ਹੋ ਕੇ ਜੇ ਸਰਕਾਰ ਨੇ ਕਿਸੇ ਪਿੰਡ ਜਾਂ ਸ਼ਹਿਰ ਕਸਬੇ ਵਿੱਚ ਰਾਸ਼ਨ ਦਿੱਤਾ ਤਾਂ ਲੋਕਾਂ ਨੂੰ ਮਜਬੂਰ ਹੋ ਕੇ, ਜੇ ਅੱਜ ਅਸੀਂ ਘਰ ਬੈਠੇ ਹਾਂ ਤਾਂ ਸਾਨੂੰ ਬਾਹਰ ਸੜਕਾਂ ਉੱਤੇ ਆਉਣਾ ਪੈਣਾ, ਕਾਰਨ ਜੇ ਸਾਡੇ ਕੋਲ ਖਾਣ ਲਈ ਕੁਝ ਨਹੀਂ ਹੈਗਾ, ਕੋਈ ਰਾਸ਼ਨ ਨਹੀਂ ਹੈਗਾ, ਕੋਈ ਦਾਲ ਪਾਣੀ ਆਟਾ ਦਾਲ ਉਹ ਸਕੀਮ ਨਹੀਂ ਆਈ, ਤਾਂ ਅਸੀਂ ਬੁਰੇ ਹਾਲਾਤਾਂ ਦੇ ਵਿੱਚ ਰਹਿ ਕੇ ਅਸੀਂ ਭੁੱਖ ਤ੍ਰੇਹ ਨੂੰ ਕਿਵੇਂ ਕੱਟਾਂਗੇ। ਜ਼ਿਕਰ ਖਾਸ ਹੈ ਕਿ ਇਸ ਮੌਕੇ ਤੇ ਇੱਕ ਪਰਿਵਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦਾ ਪੂਰਾ ਪਰਿਵਾਰ ਅਪਾਹਜ ਹੈ, ਘਰ ਵਿੱਚ ਕਮਾਉਣ ਵਾਲਾ ਵੀ ਕੋਈ ਨਹੀਂ ਹੈ। ਅਪਾਹਜ ਹੋਣ ਦੇ ਬਾਵਜੂਦ ਵੀ ਉਹ ਕਰਫਿਊ ਲੱਗਣ ਤੋਂ ਪਹਿਲਾਂ ਥੋੜਾ ਥੋੜਾ ਕੰਮ ਕਰਕੇ ਘਰ ਦਾ ਗੁਜ਼ਾਰਾ ਕਰ ਰਹੇ ਸਨ, ਪਰ ਜ਼ਿਆਦਾ ਕਰਫਿਊ ਲੱਗਾ ਹੋਇਆ ਹੈ, ਸਾਰਾ ਕੁਝ ਬੰਦ ਹੋ ਗਿਆ ਅਤੇ ਹੁਣ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬੱਚੇ ਰੋਟੀ ਨੂੰ ਤਰਸ ਰਹੇ ਨੇ। ਹਾਂ, ਕੀ ਕਹਿਣਾ ਚਾਹੁੰਦੇ ਹੋ? ਅਸੀਂ ਜੀ ਸਰਕਾਰ ਤੋਂ ਮਦਦ ਚਾਹੁੰਦੇ ਹਾਂ। ਹੈ? ਮਦਦ ਚਾਹੁੰਦੇ ਸਰਕਾਰ ਤੋਂ।
ਕੀ ਹੁਣ ਮਤਲਬ ਕਿਸ ਤਰ੍ਹਾਂ ਦੀ ਪਟੀਸ਼ਨ ਤੁਹਾਡੀ? ਹਾਂਜੀ ਬਹੁਤ ਮੰਦੇ ਹਾਲਾਤ ਚੱਲ ਰਹੇ ਨੇ। ਹਾਂਜੀ ਹਾਂਜੀ ਬਹੁਤ ਮੰਦੇ ਹਾਲਾਤ ਨੇ। ਐਡੀ ਮਤਲਬ ਕੀ ਪਰਿਵਾਰ ਕਿਸ ਤਰ੍ਹਾਂ ਤੁਹਾਡਾ? ਪਰਿਵਾਰ ਜੀ ਸਾਡਾ ਬੱਚਾ ਵੀ ਨਹੀਂ ਚੱਲ ਫਿਰ ਸਕਦਾ, ਚਾਹ 7 ਸਾਲ ਦਾ ਹੈ। ਅਸੀਂ ਆਪ ਵੀ ਦੋਨੋਂ ਜੀ ਹੈਂਡੀਕੈਪ ਹੈ, ਦੋਨੋਂ ਜੀ ਅਸੀਂ ਵੀ। ਸਰਕਾਰ ਵੱਲੋਂ ਤਾਂ ਕੋਈ ਰਾਸ਼ੀ ਦਿੱਤੀ ਗਈ ਰਾਸ਼ਨ ਵਾਸਤੇ? ਕੁਛ ਨਹੀਂ ਰਾਸ਼ਨ ਮਿਲਿਆ ਸਰਕਾਰ ਵੱਲੋਂ, ਕੋਈ ਅੱਜ ਤੱਕ ਨਹੀਂ ਸਾਨੂੰ ਸਹੂਲਤ ਮਿਲੀ। ਅਸੀਂ ਪਾਣੀ ਦੀ ਇੱਕ ਪਲਾਨ ਵੀ ਕਰੀ ਸੀ, ਸਾਨੂੰ ਉਹ ਵੀ ਨਹੀਂ ਮਿਲਿਆ, ਨਾ ਕੋਈ ਸਾਨੂੰ ਕਮਰਾ ਮਿਲਿਆ। ਅਜੇ ਤੱਕ ਸਰਕਾਰ ਨੇ ਤੁਹਾਨੂੰ ਕੋਈ ਕਿਸੇ ਤਰ੍ਹਾਂ ਮਦਦ ਨਹੀਂ ਮਿਲੀ ਹੈਗੀ ਸਰਕਾਰ ਵੱਲੋਂ? ਕੀ ਉਮੀਦ ਕਰਨਾ ਚਾਹੁੰਦੇ ਹੋ? ਅਸੀਂ ਸਰਕਾਰ ਤੋਂ ਮਦਦ ਚਾਹੁੰਦੇ। ਜ਼ਿਕਰ ਖਾਸ ਹੈ ਕਿ ਬੇਸ਼ੱਕ ਸਰਕਾਰ ਦੇ ਵੱਲੋਂ ਲੱਖ ਦਾਅਵੇ ਕੀਤੇ ਗਏ ਹਨ ਕਿ ਹਰ ਇੱਕ ਜ਼ਰੂਰਤਮੰਦ ਅਤੇ ਗਰੀਬ ਪਰਿਵਾਰ ਨੂੰ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ, ਪਰ ਫਿਰ ਵੀ ਅਜੇ ਕੁਝ ਪਰਿਵਾਰ ਅਜਿਹੇ ਨੇ ਜੋ ਕਿ ਰਾਸ਼ਨ ਤੋਂ ਵਾਂਝੇ ਨੇ ਅਤੇ ਸਰਕਾਰ ਤੋਂ ਲਗਾਤਾਰ ਅਪੀਲ ਕਰ ਰਹੇ ਨੇ ਕਿ ਉਹਨਾਂ ਦੇ ਘਰ ਤੱਕ ਰਾਸ਼ਨ ਪਹੁੰਚਾਇਆ ਜਾਵੇ। ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਸਪੈਸ਼ਲ ਰਿਪੋਰਟ ਦੇ ਨਾਲ ਬਿਊਰੋ ਰਿਪੋਰਟ ਦਾ ਟੀਵੀ ਐਨਆਰਆਈ।